ਸ੍ਰੀ ਰਾਗ ਮਹੱਲਾ ਤੀਜਾ। ਹਉਮੈ ਕਰਮ ਕਮਾਵ ਦੇ ਜਮ ਡੰਡ ਲੱਗੈ ਤਿਨ ਆਏ ਜੇ ਸਤਿਗੁਰ ਸੇਵਨ ਸੇ ਉਬਰੇ ਜੇ ਸਤਿਗੁਰ ਸੇਵਨ ਸੇ ਉਬਰੇ ਹਰ ਸੇਤੀ ਲਿਵ ਲਾਏ ਮਨ ਰੇ ਗੁਰਮੁਖ ਨਾਮ ਧਿਆਏ ਧੁਰ ਪੂਰਵ ਕਰਤਾ ਲਿਖਿਆ ਤਿਨਾ ਗੁਰਮਤ ਨਾਮ ਸਮਾਏ ਰਹਾਉ ਬਿਨ ਸਤਿਗੁਰ ਪ੍ਰਤੀਤ ਨ ਆਵਈ ਵੇਣ ਸਤਿਗੁਰ ਪ੍ਰਤੀਤ ਨ ਆਵਈ ਨਾਮ ਨਾ ਲਾਗੋ ਭਾਉ ਨਾਮ ਨਾ ਲਾਗੋ ਭਾਉ ਸੁਪਨੈ ਸੁਖ ਨ ਪਾਵਈ ਸੁਖ ਨੀ ਕਹਿ ਦੇਣਾ ਕਸ ਕੇ ਸੁਪਨੈ ਸੁਖ ਨ ਪਾਵਈ ਸੁਪਨੈ ਸੁਖ ਨ ਪਾਵਈ ਦੁਖ ਮਹਿ ਸਵੈ ਸੁਮਾਏ ਜੇ ਹਰ ਹਰ ਕੀਚੈ ਬਹੁਤ ਲੋਚੀਐ ਜੇ ਹਰ ਹਰ ਕੀਚੈ ਬਹੁਤ ਲੋਚੀਐ ਕਿਰਤ ਨ ਮੇਟਿਆ ਜਾਏ ਹਰ ਕਾ ਭਾਣਾ ਭਗਤੀ ਮੰਨਿਆ ਸੇ ਭਗਤ ਪਏ ਦਰ ਥਾਏ ਗੁਰ ਸ਼ਬਦ ਦੜਾਵੈ ਰੰਗ ਸਿਓ ਬਿਨ ਕਿਰਪਾ ਲਇਆ ਨਾ ਜਾਏ ਕਿਰਪਾ ਬਿਨ ਕਿਰਪਾ ਲਇਆ ਨਾ ਜਾਏ ਜੇ ਸੋ ਅੰਮ੍ਰਿਤ ਨੀਰੀਐ ਭੀ ਬਿਖ ਫਲ ਲਾਗੈ ਧਾਏ ਜੇ ਤੇ ਵੀ ਅਮਕ ਹੈ ਤੇ ਭੀ ਪਤ ਤੇ ਵੀ ਅਮਕ ਹੈ ਸੇ ਜਨ ਸੱਚੇ ਨਿਰਮਲੇ ਜਿਨ ਸਤਿਗੁਰ ਨਾਲ ਪਿਆਰ ਨਾਲ ਨੀ ਕਹਿਣਾ ਨਾਲ ਉਚਾਰਨ ਕਰਨਾ ਜਿਨ ਸਤਿਗੁਰ ਨਾਲ ਪਿਆਰ ਸਤਿਗੁਰ ਕਾ ਭਾਣਾ ਕਮਾਵ ਦੇ ਬਿਖ ਹਉਮੈ ਤਾਜ ਵੇਕਾਰ ਮਨ ਹਠ ਕਿਤੈ ਉਪਾਏ ਨਾ ਛੁੱਟੀ ਐ ਇਹ ਧਿਆਨ ਨਾਲ ਮਨ ਹਠ ਇੱਥੇ ਯਮਕ ਲਾ ਦੇਣੀ ਹੈ ਮਨ ਹਠ ਕਿਤੈ ਉਪਾਏ ਨਾ ਛੁੱਟੀ ਐ ਛੁੱਟੀ ਐ ਨੀ ਕਹਿਣਾ ਉਪਾਏ ਤੇ ਫੇਰ ਸ਼ਮਕ ਲਾ ਕੇ ਨਾ ਛੁੱਟੀ ਐ ਦਲੈਂਕੜ ਨਾਲ ਉਚਾਰਨ ਕਰਨਾ ਮਨ ਹਠ ਕਿਤੈ ਉਪਾਏ ਨਾ ਛੁੱਟੀ ਐ ਛੁੱਟੀ ਐ ਛੁੱਟੀ ਐ ਸਿਮਰਤ ਸ਼ਾਸਤਰ ਸ਼ੁੱਧ ਹੋ ਜਾਏ ਇਹ ਸਿਮਰਤ ਨੀ ਕਹਿਣਾ ਹੈ ਇਹ ਸਿਮਰਤ ਉਚਾਰਨ ਕਰਨਾ ਸੱਸੇ ਸਿਹਾਰੀ ਮੰਮਾ ਰਾਰੇ ਨੂੰ ਸਿਹਾਰੀ ਲਾ ਦੇਣੀ ਹੈ ਮੰਮੇ ਵਾਲੀ ਸੇਮ ਰੇਤ ਪੋਲਾ ਬੋਲਣਾ ਜੇ ਟਿੱਪੀ ਨਾਲ ਹੋਵੇ ਫਿਰ ਸਿਮਰਤ ਇੱਥੇ ਸਿਮਰਤ ਸ਼ਾਸਤਰ ਸ਼ੁੱਧ ਹੋ ਜਾਏ ਮਨ ਹਠ ਕਿਤੈ ਉਪਾਏ ਨਾ ਛੁੱਟੀ ਐ ਸਿਮਰਤ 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 ਸ਼ਾਸਤਰ ਸ਼ੁੱਧ ਹੋ ਜਾਏ ਮਿਲ ਸੰਗਤ ਸਾਧੂ ਉਬਰੇ ਮਿਲ ਸੰਗਤ ਸਾਧੂ ਇੱਥੇ ਠਮਕ ਲਾ ਦੇਣੀ ਹੈ ਮਿਲ ਸੰਗਤ ਸਾਧੂ ਉਬਰੇ ਗੁਰ ਕਾ ਸ਼ਬਦ ਕਮਾਏ ਹਰ ਕਾ ਨਾਮ ਨਿਧਾਨ ਹੈ ਜਿਸ ਅੰਤ ਨ ਪਾਰਾ ਵਾਰ ਜਿਸ ਅੰਤ ਨ ਪਾਰਾ ਵਾਰ ਗੁਰਮੁਖ ਸੇਈ ਸੋਹ ਦੇ ਜਿਨ ਕਿਰਪਾ ਕਰੇ ਕਰਤਾਰ ਨਾਨਕ ਦਾਤਾ ਏਕ ਹੈ ਦੂਜਾ ਔਰ ਨਾ ਕੋਈ ਦੂਜਾ ਔਰ ਨਾ ਕੋਈ ਗੁਰਪ੍ਰਸਾਦੀ ਪਾਈ ਹੈ ਕਰਮ ਪ੍ਰਾਪਤ ਹੋਏ।